ਜੀ ਉਹ ਇੱਥੇ ਮਿੱਟੀ ਪਾਉਂਦੇ ਸੀ ਟਰਾਲੀਆਂ ਨਾਲ ਸਭ ਬਹੁਤ ਪੁਰਾਣਾ ਕੰਮ ਕਰਦੇ ਹੈਗੇ ਆ ਪਰ ਇੱਥੇ ਗਲਤੀ ਮੈਂ ਗਿਣੂ ਇੱਕ ਪਹਿਲਾ ਨੰਬਰ ਤਾਂ ਬਿਜਲੀ ਵਾਲਿਆਂ ਦੀ ਇਹ ਜਿਹੜਾ ਤਾਰਾਂ ਬਹੁਤ ਨੀਵੀਆਂ ਇਹਨਾਂ ਦਾ ਫਰਜ਼ ਬਣਦਾ ਸਾਰੇ ਕੇਬਲਾਂ ਪੈ ਗਈਆਂ ਇੱਥੇ ਮੁਹੱਲੇ ਦੇ ਵਿੱਚ ਇੱਥੇ ਕੇਬਲਾਂ ਨਹੀਂ ਚਾਹੀਦੀਆਂ ਆਹ ਦੂਜੀ ਆਹ ਨਹੀਂ ਚਾਹੀਦੀਆਂ ਕੇਬਲ ਚਾਹੀਦੀ ਹੈ ਨੰਬਰ 2 ਤੇ ਵੱਡੀ ਗਲਤੀ ਆ ਪਲਾਂਟ ਵਾਲੇ ਦੀ ਜੇ ਉਹਦੇ ਬਾਹਰ ਦੇ ਵੀ ਦੀ ਐਡੀਆਂ ਨੀਵੀਆਂ ਇੱਥੇ ਤਾਰਾਂ ਟੱਪਦੀਆਂ ਹੈ ਤੇ ਉਹਦਾ ਫਰਜ਼ ਨਹੀਂ ਬਣਦਾ ਵੀ ਇਹਦਾ ਪਹਿਲਾਂ ਇੰਤਜ਼ਾਮ ਕਰਾ ਕੇ ਮੈਂ ਜਿਹੜੇ ਦਿਹਾੜੀਦਾਰ ਕਾਮੇ ਆ ਉਹਨਾਂ ਨੂੰ ਫੇਰ ਲਾਵਾਂ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਹੁਣ ਵੀ ਅਸੀਂ ਮੁਹੱਲਾ ਸਾਰਾ ਅਸੀਂ ਇਕੱਠੇ ਹਾਂ ਔਰ ਜਿੰਨਾ ਚਿਰ ਇਹਦਾ ਕੋਈ ਮੁਆਵਜ਼ਾ ਚਾਹੇ ਕੋਈ ਹੋਰ ਨਾ ਮਿਲੂਗਾ ਅਸੀਂ ਉਹਦਾ ਸ਼ਸ਼ਕਾਰ ਵੀ ਨਹੀਂ ਕਰਨਾ ਔਰ ਜੋ ਫੈਸਲਾ ਲੈਣਾ ਹੋਇਆ ਅਸੀਂ ਮੁਹੱਲੇ ਨੂੰ ਸਾਰੇ ਨੂੰ ਇਕੱਠੇ ਕਰਕੇ ਅਸੀਂ ਲੈ ਗਏ ਇਹਦਾ ਅਸੀਂ ਪੂਰਾ ਨਤੀਜਾ ਲੈਣਾ ਨਹੀਂ ਇਹਦਾ ਸ਼ਸ਼ਕਾਰ ਅਸੀਂ ਉਹਨਾਂ ਚਿਰ ਕਰਨਾ ਨਹੀਂ ਹੈਗਾ ਪੁੱਛਾਂਗੇ ਫਿਰ ਹਾਂਜੀ ਸਰ ਉਹ ਪਰਤ ਪਾ ਰਹੇ ਸੀਗੇ ਅਤੇ ਉਹਦੇ ਵਿੱਚ ਤਾਰਾਂ ਨੰਗੀਆਂ ਸੀਗੀਆਂ ਉੱਪਰ ਉਹਨਾਂ ਨੇ ਜਦੋਂ ਲਿਫਟ ਚੱਕੀ ਤਾਂ ਉਹ ਲੱਗ ਗਈ ਟਰਾਲੀ ਨਾਲ ਜੀ ਸਾਡੇ ਸਾਡੇ ਡੈਡੀ ਦੀ ਡੈਥ ਹੋ ਗਈ ਜੀ ਉਹ ਨੀਵੀਆਂ ਹੁਣ ਕਾਰਨ ਤਾਰਾਂ ਕਾਰਨ ਡੈਥ ਹੋ ਗਈ ਉਹਨਾਂ ਦੀ ਤੁਸੀਂ ਕੀ ਮੰਗ ਕਰਦੇ ਹੋ ਮੰਗ ਕਰਦੇ ਸਰਕਾਰ ਤੋਂ ਵੀ ਸਾਡੀ ਸੁਣਵਾਈ ਕੀਤੀ ਜਾਵੇ ਕਿੰਨੇ ਕੁ ਵਜੇ ਆਸਾ ਆਇਆ ਸੀ ਇਹ ਤਕਰੀਬਨ 3:30 ਦੇ ਵਿੱਚ ਹੋਇਆ ਜੀ ਤਕਰੀਬਨ ਜਿਹਨਾਂ ਦੇ ਮੌਤ ਕੀ ਲੱਗਦੇ ਤੁਹਾਡੇ ਇਹ ਮੇਰੇ ਫਾਦਰ ਜੀ ਜਿਹੜਾ ਇੱਕ ਟੈਕਲੀ ਟਰੋਲੀ ਟੈਕਟਰੀ ਲਾਇਆ ਤਾਰਾਂ ਦੇ ਨਾਲ ਟਕਰਾ ਗਿਆ ਇਹਦੇ 'ਚ ਕੀ ਨੈਗਲੀਜੈਂਸੀ ਪਲੋਟ ਵਾਲੇ ਦੀ ਕਹਿੰਦੀ ਹੈ ਕਿਸ ਤਰ੍ਹਾਂ ਸਰ ਜ਼ਿਆਦਾ ਤਾਂ ਬਿਜਲੀ ਮਹਿਕਮੇ ਦੀ ਨੈਗਲੀਜੈਂਸੀ ਹੈ ਜਿਹੜੀ ਤਾਰਾਂ ਆਉਂਦੀਆਂ ਨੀਵੀਆਂ ਲੱਗੀਆਂ ਬਾਕੀ ਇਹ ਤਫਤੀਸ਼ ਚੱਲ ਰਹੀ ਹੈ ਦੇਖਦੇ ਹਾਂ ਜੀ ਇਹਦੇ 'ਚ ਕੀ ਗੱਲ ਹੋਈ ਹੈ ਸਾਰੀ ਨਹੀਂ ਉਸ ਪਲੋਟ ਵਾਲੇ ਦੀ ਕੋਈ ਗਲਤੀ ਨਹੀਂ ਜਿਹੜੀ ਇੰਨੀ ਨਹੀਂ ਤਾਰਾਂ ਤੋਂ ਥੱਲੇ ਪਲੋਟ ਵਾਲੇ ਪਲੋਟ ਵਾਲੇ ਦੀ ਤਾਂ ਗਲਤੀ ਹੈ ਕਿ ਉਹਨੂੰ ਪਹਿਲਾਂ ਚਾਹੀਦਾ ਸੀ ਇਹਨੂੰ ਸੇਵ ਕਰਦਾ ਸੇਵ ਕਰਕੇ ਉਸ ਤੋਂ ਬਾਅਦ ਭਰਤੀ ਸ਼ੁਰੂ ਕਰਾਉਣੀ ਚਾਹੀਦੀ ਸੀਗੀ ਬਾਕੀ ਹਾਦਸਾ ਤਾਂ ਚਲੋ ਹੋਇਆ ਮਾੜਾ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ ਇਹਦੇ ਬਾਰੇ ਅਸੀਂ ਕਰ ਰਹੇ ਹਾਂ ਤਫਤੀਸ਼ ਵੀ ਸਾਰੀ ਕੀ ਗਲਤੀ ਹੈ ਡੈਥ ਕਿੰਨੇ ਦੀ ਹੋਈ ਹੈ ਇਹ ਬਹੁਰਾਮ ਜੀ ਹੈ ਜੀ ਦੱਸ ਰਹੇ ਮਿੱਟੀ ਦਾ ਕੰਮ ਕਰ ਰਹੇ ਕਾਫੀ ਸਮੇਂ ਤੋਂ ਮਿੱਟੀ ਦੀ ਭਰਤੀ ਵਗੈਰਾ ਪੈਂਦੇ ਨੇ ਅਤੇ ਕੋਈ ਇੰਜਰਡ ਵੀ ਹੋਇਆ ਉਹਦੇ ਨਾਲ ਨਹੀਂ ਅਜੇ ਤੱਕ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ ਬਾਕੀ ਤਫਤੀਸ਼ ਚੱਲ ਰਹੀ ਕਰ ਰਹੇ ਦੁਖੀ ਭੈਣ ਭਰਾਵਾਂ ਦੇ ਮਸੀਹਾ ਪੰਜਾਬ ਦੇ ਮਸ਼ਹੂਰ ਜੋਤਿਸ਼ 50 ਸਾਲਾਂ ਦਾ ਮਹਾਨ ਤਜਰਬਾ ਸਵਾਮੀ ਸ਼ੁਕਰਾਚਾਰੀਆ ਮਾਂ ਕਾਲੀ ਉਪਾਸਕ ਤਾਂਤਰਿਕ ਵਿਧੀ ਨਾਲ ਪਾਓ 100% ਗਰੰਟੀ ਨਾਲ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ 'ਚ ਝਗੜਾ ਪ੍ਰੇਮ ਵਿਆਹ 'ਚ ਰੁਕਾਵਟ ਸੌਧਨ ਦੁਸ਼ਮਣ ਦਾ ਖਾਤਮਾ ਵਿਦੇਸ਼ 'ਚ ਪੱਕਾ ਹੋਣਾ ਕੀਤਾ ਕਰਾਇਆ ਗੁਪਤ ਵਸ਼ੀਕਰਨ ਕਰਾਓ ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਆਪਣੇ ਬਸ 'ਚ ਕਰੋ ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੁੱਟੋ ਮੈਕਸ ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ ਸੰਪਰਕ ਕਰੋ 98 729 0 14 31